दर्शक साथियों, मैं सुरजीत दौदर। अज आपां नरेंद्र मोदी की जिंदगी बारे कुछ गल्लां करनियां, क्योंकि पिछले 2001 तो 21 साल हो गए उन्हों। पहला एक सूबे के मुख्यमंत्री हुंदियां ते हुण भारत के प्रधानमंत्री हुंदियां किहो जिहा असीं महसूस किया, वह महसूस करने पिछे एक लंबी कहानी थोनू पिछली मैं दसन जा रहा हाँ, जिहड़ी बहुत जरूरी है। उहदा जन्म 1950 दा ते उहदे घरवाली दा जन्म हैगा 1952 दा। दोनों दा विआह जशोदा बेन दा ते इहदा 1968 च होया, मतलब ये 18 साल दा सी ते इहदे घरवाली उदों 16 साल दी सी जदों इहनां दा विआह होया। पर मैं उस 16 साल दी कुड़ी दी उमर दे ते उहदी सियाणफ दे तुहाडे नाल कुछ गल्लां बातां सांझियां करनियां, भी उहदे च किन्नी सियाणफ सी जिहड़े बंदे नूं असीं 21 साल च समझ सके हैं, क्योंकि हुण उहदी समझ आई है असल च सारे भारत च जदों गया, भी उहदियां नीतियां की आ, उहदियां बद नीतियां की आ ते उहदा सारा कुछ की आ, उह हुण समझ च आया। सब तो पहला मैं टिकरी बार्डर ते किसान जथेबंदियां जिथे राकेश टकैत जी भी आए सी, जिथे डॉक्टर सवैमान भी सीगे, जिथे अपने रणदू सिंह मानसा ते होर अनेक आगू सी, उत्थे मैं ये गल उन्हां नाल सांझी कीती सी कि आपां नूं जशोदा बेन दा सन्मान करना चाहीदा। सचमुच उन्हां दे दिमाग च ये गल आई होगी भी सन्मान क्यों करना चाहीदा। मैं उन्हां नूं दस्या सी, मैं कहा भी ये बीबी बड़ी सियाणी है, 16 साल की उम्र च वो गल समझ गई ते इहदे विआह तो एक साल टुटमा जिहा उहदे नाल रिहा है 1968, मतलब एक साल भी पूरा नहीं रिहा, उहदे चों 3-4 महीने सरगर्म सास दे मणदे आ। उस सरगर्म सास दे दौरान वह बीबी ने समझ लिया भी ये जमा निकम्मा है, किसी कम का नहीं, ये घर नूं तोरन जोगा नहीं। ये सब तो वड्डी उहदी सियाणप दी गल आपां करनी है, जिहड़ी सानू 21 सालां बाद समझ आई है, उहने 3 महीनियां च पता ला लिया भी कासे जोगा नहीं है। दूजा उहदा एक होर सियाणप देखो तुसीं भी, उहने इस निकम्मे दा एक भी जवाक पैदा नहीं कीता, ये बहुत वड्डी सियाणप है भी इहो जिहे निकम्मे दे जे किते इक अद्धा दो जवाक पैदा कर जांदी तां सानू, असीं हुण लड़ाई लड़दिआं नूं 21 साल हो गए ते साडियां पीढ़ियां ने भी उहदे नाल लड़ाई लड़दे रहिणा सी। इह वी इक उहदे वास्ते वधाई दिंदे आ उहनूं इस गल दी वी उह कुड़ी ने कोई इहदा निकम्मे दा जवाक नहीं जम्मिआ। अगली गल उहदे नाल सांझी आपां करदे आ वी उह कुड़ी ने इहनूं इह वी सिआण लिआ वी इहदे कोल कोई डिग्री नहीं, क्योंकि हुण तक उहदे कोल उहदे मापिआं कोल वी झूठ मारिआ होऊगा साक करन वेले वी इहदे कोल आह डिग्रियां ए, इन्नी पढ़ाई कीती आ, ऐं करूगा या उह करूगा, पर उह कुड़ी ने आउण सार वेख लिआ वी इहदे कोल कोई डिग्री नहीं, क्योंकि हुण तक किसे वी डिग्री दा किसे वी RTI एक्ट तहत जां होर किसे किस्म दा कोई खुलासा नहीं होया, कोई इहदा जमाती नहीं हुण तक लभदा जिहड़ा इहदे नाल पढ़दा रिहा होवे, कोई इहदे नाल चाह वेचण वाला नहीं लभदा, कोई इहदा स्टेशन का नहीं पता लगता भी कित्थे चाह वेचदा सी, सारा ही झूठ सी जिहड़ा उस कुड़ी ने पछाण लिया सी। अगली गल उहने जिहड़ी सब तो वड्डी पछाणी होई सी भी अंदर बैठा हो सकदा कई वारी कहिंदा होवे भी मैं तां मसां बच के आया, जान बचा के आ गया मैं अंदर कुंडी लगी तो भी, क्योंकि एडा डरपोक है भी उहने इह भी समझ लिया भी इह मैनूं आम करके कुड़ियां राखी बधाउंदियां है भी हो सकदा इहदे कोल भैणे दी राखी बनाउण बनाउंदी होवे, क्योंकि राखी जोगा तां है ही नहीं सी। इहने जदों पंजाब च आया, पंजाब च आ के थोड़े सामने की कुछ इत्थे खिलारिया, बुलट प्रूफ तू गड्डी च बैठा, तेरे कोले Z+ सुरक्षा तेरे कोले आ, फिर भी तू कही जाना मेरी जान का खतरा, किहड़ी जान का खतरा भी, फिर दूजे किवें इत्थे पंजाब च, तां फिर पंजाबी जिवें वसदे आ तां मतलब तां फिर सारे जान दे खतरे वाले वसदे आ, किन्ने क कतल हुंदे आ, किन्ना क क्राइम आ पंजाब च सारे सूबिआं नालों घट आ, किवें मान लईए आपां भी इत्थे किसे दी जान नूं खतरा। दूजा अगला जिहड़ा इहने पछाणिआ सी, इहने 5-7 वारी फोका रोण रोया, किते पार्लीमेंट च जा के रोंदा, किते इह बाहर आ के रोंदा, किते किवें रोंदा, किते किवें रोंदा,
ਉਹਨੇ ਹੋ ਸਕਦਾ ਉਹਦੇ ਕੋਲੇ ਵੀ ਰੋਇਆ ਹੋਵੇ, ਕਿਉਂਕਿ ਜਦੋਂ ਆਪਣੇ ਕੋਲੇ ਰੋਂਦਾ ਤੇ ਉਹਦੇ ਕੋਲੇ ਵੀ ਰੋਇਆ ਹੀ ਹੋਊਗਾ, ਜਦੋਂ ਉਹਦੇ ਕੋਲੇ ਵੀ ਰੋਇਆ ਹੋਊਗਾ। ਸੰਜੇ ਸਿੰਘ ਜਿਹੜਾ ਰਾਜ ਸਭਾ ਦਾ ਮੈਂਬਰ ਆ ਆਮ ਆਦਮੀ ਪਾਰਟੀ ਦਾ, ਉਹਨੇ ਪਹਿਲਾਂ ਦੱਸਤਾ ਸੀ ਵੀ ਹੁਣੇ ਰੋਊਗਾ ਪੰਜਾਂ ਚੋਂ, ਕਿਉਂਕਿ ਜਦੋਂ ਗੰਗਾ ਦੇ ਵਿੱਚ ਲਾਸ਼ਾਂ ਤੈਰੀਆਂ, ਗੰਗਾ ਉਹ ਵੀ ਕਿਉਂਕਿ ਯੂਪੀ ਤੋਂ ਰਾਜ ਸਭਾ ਦਾ ਮੈਂਬਰ ਹੈ, ਉਹਨੇ ਕਿਹਾ ਵੀ ਹੁਣੇ ਰੋਊਗਾ, ਆ ਕੇ ਹੰਝੂ ਸੜ ਦੂਗਾ ਚਾਰਕ, ਤੇ ਬਈ ਐਂ ਵਿਅਕਤ ਹੋਊਗਾ ਵੀ ਇਹ ਤਾਂ ਬੰਦਾ ਬਹੁਤ ਦੁੱਖ 'ਚ ਆ। ਇਸ ਬੰਦੇ ਨੇ ਉਹ ਸੱਚਮੁੱਚ ਸੰਜੇ ਗਾਂਧੀ ਦੀ, ਸੰਜੇ ਸਿੰਘ ਦੀ ਉਸ ਗੱਲ 'ਤੇ ਮਤਲਬ ਇੱਕ ਪੂਰਾ ਉਤਰਿਆ ਇਹ, ਵੀ ਇਹਨੇ ਸੱਚਮੁੱਚ ਹੀ ਹੰਝੂ ਘੇਰ ਕੇ ਵਿਖਾਏ ਆ, ਵੀ ਆ ਮਗਰਮੱਛ ਵਾਲੇ ਹੰਝੂ ਉਹ ਘੇਰ ਕੇ ਵਿਖਾ ਦੀ। ਇਸੇ ਤਰ੍ਹਾਂ ਹੋ ਸਕਦਾ ਇਹਨੇ ਘਰ 'ਚੋਂ ਚੀਜ਼ਾਂ ਗਾਇਬ ਹੁੰਦੀਆਂ ਹੋਣ, ਤੇ ਬੀਬੀ ਨੂੰ ਪਤਾ ਲੱਗ ਗਿਆ ਹੋਵੇ ਵੀ ਇਹ ਜਮਾਂ ਨਿਕੰਮਾ, ਕੰਮ ਜੋਗਾ ਤਾਂ ਹੈ ਨਹੀਂ, ਹੋ ਸਕਦਾ ਕਿਤੇ ਘਰ ਦੀਆਂ ਚੀਜ਼ਾਂ ਨਾ ਵੇਚਣ ਲੱਗ ਗਿਆ ਹੋਵੇ। ਜਾਣੀ ਇਸ ਗੱਲ ਤੋਂ ਹੁਣ ਯਾਰ ਹੁੰਦਾ ਵੀ ਸਾਰੇ ਭਾਰਤ ਦੀ ਜਿੰਨੀ ਪ੍ਰੋਪਰਟੀ ਆ ਹੁਣ ਤੱਕ, ਭਾਵੇਂ ਉਹ ਰੇਲਵੇ ਸਟੇਸ਼ਨ ਆ, ਭਾਵਾਂ ਉਹ ਸਾਡਾ ਟੈਲੀਕਾਮ, ਸਾਡੀਆਂ ਸੇਵਾਵਾਂ ਹੈ, ਭਾਵੇਂ ਉਹ ਸਾਡੇ ਹਵਾਈ ਅੱਡੇ ਆ, ਭਾਵੇਂ ਉਹ ਹੋਰ ਕਿਸੇ ਕਿਸਮ ਦੀਆਂ ਪ੍ਰੋਪਰਟੀਆਂ ਜਿੰਨੀਆਂ ਵੀ ਹੁਣ ਤੱਕ ਇਕੱਠੀਆਂ ਹੋਈਆਂ, ਸਾਰੀਆਂ ਪ੍ਰੋਪਰਟੀਆਂ ਦਾ ਇਹਨੇ ਪ੍ਰਾਈਵੇਟਕਰਨ ਕਰਤਾ, ਸਾਰੀਆਂ ਵੇਚਤੀਆਂ, ਜਿੰਨੀਆਂ ਪਬਲਿਕ ਅਦਾਰੇ ਸੀ ਜਿਹੜੇ ਮੁਨਾਫੇ 'ਚ ਵੀ ਜਾਂਦੇ ਸੀ ਉਹ ਵੀ ਇਹਨੇ ਵੇਚਤੇ। ਕੱਲ੍ਹ ਪਰਸੋਂ ਦੀ ਗੱਲ ਹੀ ਹੈ, ਇਹਨੇ ਵਿਆਖਿਆ ਕੀਤੀ ਹੈ ਵੀ ਕਿਸ ਤਰ੍ਹਾਂ ਦੇ ਪ੍ਰੋਫਿਟ ਵਿੱਚ ਜਾਣ ਵਾਲੇ ਅਦਾਰੇ ਵੀ ਇਹਨੇ ਵੇਚੇ ਆ। ਇੱਕ ਕਾਂਗਰਸ ਦਾ ਉਹ ਸਾਥੀ ਜਿਹਨੇ ਇੱਕ ਵਾਰੀ ਸੰਪਤ ਪਾਤਰਾ ਵੀ ਭਜਾਇਆ ਸੀ, ਉਸ ਨੇ ਵੀ ਜ਼ਿਕਰ ਕੀਤਾ ਹੈ, ਡਾਕਟਰ ਸੌਰਵ ਹੈ ਸ਼ਾਇਦ ਗੌਰਵ ਆ ਉਹਦਾ ਨਾਂ, ਉਹਨੇ ਵੀ ਇਹ ਜ਼ਿਕਰ ਕੀਤਾ, ਦਿਖਾਇਆ ਸਾਰਾ ਕੁਛ ਵੀ ਕਿੰਨਾ ਕੁਛ ਇਹਨੇ ਵੇਚਿਆ ਅਤੇ ਘਾਟੇ 'ਤੇ ਵੇਚਿਆ। ਜਿਹੜੇ ਜਿਹੜੇ ਓਨਾ ਮੁਨਾਫਾ ਸਾਲ ਸਾਲ ਦਾ ਦਿਖਾਉਂਦੇ ਸੀ ਅਦਾਰੇ, ਉਹ ਅਦਾਰੇ ਨੇ ਓਨੀ ਕੀਮਤ 'ਤੇ ਵੇਚਤੇ ਜਿੰਨੀ ਕੀਮਤ ਉਹਦੀ ਵਸੂਲੀ। ਇਹੋ ਜਿਹੇ ਹੁਣ ਤੱਕ ਇਹ ਕਰਦਾ ਆਇਆ ਠੱਗੀਆਂ ਠੋਰੀਆਂ। ਜਿੱਥੋਂ ਤੱਕ ਉਸ ਕੁੜੀ ਦੇ RTI ਐਕਟ ਤਹਿਤ ਜਾਣਕਾਰੀ ਲੈਣ ਦਾ ਸਵਾਲ ਆ, ਹੁਣ ਸਾਰਿਆਂ ਨਾਲੋਂ ਵੱਡਾ ਇਹ ਆਪਦੀ ਜਾਣੀ ਮਸੀਹਾ ਬਣਦਾ ਵੀ ਮੈਂ ਜਿਹੜੀਆਂ ਮੁਸਲਮਾਨ ਔਰਤਾਂ ਉਹਨਾਂ ਨੂੰ ਮੈਂ 3 ਤਲਾਕ ਦਾ ਇੱਕ ਮੁਕੱਦਮਾ ਜਿੱਤ ਕੇ ਦਿੱਤਾ ਕੋਰਟ 'ਚੋਂ, ਉਹ ਭਲਿਆ ਲੋਕਾ ਤੇਰੇ ਘਰ ਵਾਲੀ ਤੈਥੋਂ 2001 ਤੋਂ ਲੈ ਕੇ 2014 ਤੱਕ ਤੂੰ ਇਹ ਨਹੀਂ ਦੱਸਿਆ ਵੀ ਮੈਂ ਵਿਆਹ, ਤੂੰ ਉਹਦੇ ਨਾਲ ਠੱਗੀ ਮਾਰਦਾ ਰਿਹਾ, ਤੂੰ ਕਾਲਮ ਹੀ ਨਹੀਂ ਛੱਡ ਦਿੰਦਾ ਸੀ ਉਹ ਖਾਲੀ। ਇਹ ਤਾਂ ਗੱਲ ਕਰ ਵੀ ਇਲੈਕਸ਼ਨ ਕਮਿਸ਼ਨ ਨੇ 2014 'ਚ ਕਹਿ ਤਾ ਵੀ ਕਾਲਮ ਭਰਨਾ ਜ਼ਰੂਰੀ ਹੈ, ਚਾਹੇ ਉਹਦੇ 'ਚ ਛੜਾ ਲਿਖੋ ਚਾਹੇ ਵਿਆਹਾ ਲਿਖੋ, ਜੇ ਤੁਸੀਂ ਵਿਆਹੇ ਆ ਤਾਂ ਤੁਹਾਡਾ ਜਿਹੜਾ ਪਾਰਟਨਰ ਆ ਉਹਦਾ ਤੁਸੀਂ ਨਾਂ ਲਿਖਣਾ ਜ਼ਰੂਰੀ ਆ ਉਹਦੇ 'ਚ, ਲਾਈਫ ਪਾਰਟਨਰ ਦਾ। ਚਲੋ ਉਹਦੇ 'ਚ ਇਹਨੇ ਜੀਵਨ ਸਾਥੀ ਦਾ ਨਾਂ ਲਿਖਿਆ ਜਸ਼ੋਦਾ ਬੇਨ। ਜਦੋਂ ਲਿਖਤਾ ਉਸ ਤੋਂ ਪਹਿਲਾਂ, ਉਸ ਤੋਂ ਬਾਅਦ ਇਹਦੇ ਅਸ਼ੋਕ ਭਾਈ ਮੋਦੀ ਜਿਹੜਾ ਭਰਾ ਸੀ ਕੁੜੀ ਦਾ, ਅਤੇ ਇੱਕ ਇਹਦਾ ਵਕੀਲ ਸੀ ਸੰਦੀਪ ਮੋਦੀ, ਇਹਨਾਂ ਦੋਨਾਂ ਨੇ RTI ਐਕਟ ਤਹਿਤ ਜਾਣਕਾਰੀ ਮੁਹੱਈਆ ਲੈਣੀ ਚਾਹੀ ਜ਼ਿਲ੍ਹਾ ਜਿਹੜਾ ਆਪਣਾ ਕਮਿਸ਼ਨਰ ਸੀਗਾ RTI ਦਾ ਉਹ ਤੋਂ। ਉਹਨੇ 2 ਵਾਰੀ ਜਾਣਕਾਰੀ ਦੇਣ ਤੋਂ ਇਨਕਾਰ ਕਰਤਾ, ਕਿਉਂਕਿ ਤੁਹਾਨੂੰ ਪਤਾ ਵੀ ਗੁਜਰਾਤ 'ਚ ਇਹਦਾ ਕਿੰਨਾ ਦਬਾਅ ਸੀ ਉਸ ਵੇਲੇ। ਉਸ ਤੋਂ ਬਾਅਦ ਉਹਨੇ ਇਹ ਪ੍ਰਧਾਨ ਮੰਤਰੀ ਬਣ ਗਿਆ ਸੀ। ਉਸ ਤੋਂ ਬਾਅਦ ਇਹਨੇ ਮਤਲਬ ਇਸ ਕੁੜੀ ਨੇ ਅਤੇ ਇਹਦੇ ਭਰਾ ਨੇ ਅਤੇ ਉਸ ਵਕੀਲ ਨੇ ਸਟੇਟ ਦੇ ਰਾਜਧਾਨੀ ਦੇ ਵਿੱਚੋਂ ਗਾਂਧੀ ਨਗਰ 'ਚੋਂ ਇਹ ਪ੍ਰਾਪਤ ਕੀਤੀ ਜਾਣਕਾਰੀ RTI ਐਕਟ ਤਹਿਤ ਵੀ ਮੈਂ ਇਹਦੀ ਜੀਵਨ ਸਾਥੀ ਹਾਂ, ਪ੍ਰਧਾਨ ਮੰਤਰੀ ਨੂੰ ਮਿਲਣ ਵਾਲੀਆਂ ਜਿਹੜੀਆਂ ਕੁਝ ਸੁਵਿਧਾਵਾਂ ਹੈ ਉਹਨਾਂ ਬਾਰੇ ਦੱਸਿਆ ਜਾਵੇ ਵੀ ਉਹਨੂੰ ਕਿਹੜੀਆਂ ਕਿਹੜੀਆਂ ਸਹੂਲਤਾਂ ਮਿਲਦੀਆਂ, ਮੇਰੇ ਵਾਸਤੇ ਕੀ ਸਹੂਲਤਾਂ ਮਿਲਦੀਆਂ। ਪਤਾ ਕੀਤਾ ਗਿਆ ਤਾਂ ਪਤਾ ਲੱਗਾ ਵੀ ਕਿੰਨੀ ਸੁਰੱਖਿਆ ਦਿੰਦੇ ਆ, ਕੀ ਕੁਛ ਦਿੰਦੇ ਆ, ਸਾਰਾ ਕੁਛ ਪਤਾ ਲੱਗ ਗਿਆ। ਜਦੋਂ ਪਤਾ ਲੱਗਾ ਇਹ ਫਿਰ ਵੀ ਠੱਗੀ ਮਾਰਨੋਂ ਹਟਿਆ ਨੀਗਾ, ਉਹਨੂੰ ਇੱਕ ਨਾਰਮਲ ਜੀ ਸਿਕਿਉਰਿਟੀ ਦੇ ਕੇ, ਉਹ ਵਿਚਾਰੀ ਹੁਣ ਜਦੋਂ ਕਿਸੇ ਬਾਜ਼ਾਰ 'ਚ ਜਾਂਦੀ ਹੈ ਜਾਂ ਕਿਤੇ ਜਾਂਦੀ ਹੈ ਤਾਂ ਆਟੋ ਰਿਕਸ਼ੇ 'ਤੇ ਜਾਂਦੀ ਹੈ ਅਤੇ ਉਹਦੇ ਸੁਰੱਖਿਆ ਗਾਰਡ ਆ ਜਿਹੜੇ ਉਹ ਗੱਡੀ 'ਤੇ ਹੁੰਦੇ ਆ। ਤੁਸੀਂ ਵੇਖੋ ਪ੍ਰਧਾਨ ਮੰਤਰੀ ਦੀ ਜਿਹੜਾ ਆਪਦੀ ਪਤਨੀ ਦਾ ਸਤਿਕਾਰ ਨਹੀਂ ਕਰ ਸਕਦਾ, ਉਹ ਭਾਰਤ ਦੀਆਂ ਦੂਜੀਆਂ ਔਰਤਾਂ ਦੇ ਸਤਿਕਾਰ ਕਰਨ ਦਾ ਢੌਂਗ ਰਚਦਾ। ਸਭ ਤੋਂ ਵੱਡੀ ਤਾਂ ਗੱਲ ਇਹ ਹੈ ਉਹ ਆਪਦੀ ਪਤਨੀ ਦਾ ਹੁਣ ਤੱਕ ਸਤਿਕਾਰ ਨਹੀਂ ਕਰ ਸਕਿਆ, ਅਤੇ ਉਹਨੂੰ ਇਹ ਵੀ ਪਤਾ ਬੀਬੀ ਨੂੰ ਲੱਗ ਗਿਆ ਹੋਊ ਵੀ ਇਹ ਘਰਦਿਆਂ ਦਾ ਕਿੱਡਾ ਕੁ ਹੈ, ਕਿਉਂਕਿ 90 ਸਾਲ ਦੀ ਮਾਤਾ ਨੂੰ ਜੇਕਰ ਉਹ ਨੋਟਬੰਦੀ ਵੇਲੇ ਲਾਈਨ 'ਚ ਲਾ ਸਕਦਾ 90 ਸਾਲ ਦੀ ਮਾਤਾ ਨੂੰ, ਅਤੇ ਇਹਦੇ ਨਾਲੋਂ ਨਲਾਇਕ ਮੁੰਡਾ ਕਿਹੋ ਜਿਹਾ ਹੋਊਗਾ ਇਹ ਵੀ ਉਹ ਜਾਣ ਸਕਦੀ ਹੈ, ਜਾਣਗੀ ਹੋਣੀ ਆ ਉਦੋਂ ਹੀ। ਇਸੇ ਕਰਕੇ ਅਸੀਂ ਉਹਨੂੰ ਬੀਬੀ ਨੂੰ ਇਸ ਗੱਲ ਦੀਆਂ ਵਧਾਈਆਂ ਦਿੰਦੇ ਹਾਂ ਵੀ ਉਹਨੇ ਘੱਟੋ ਘੱਟ
ਜਿਹੜਾ ਸਾਨੂੰ 20-21 ਸਾਲ ਬਾਅਦ ਪਤਾ ਲੱਗਾ ਵੀ ਇਹ ਜਮਾ ਨਿਕੰਮਾ, ਇਹ ਸਮਾਨ ਵੇਚੀ ਜਾਂਦਾ, ਇਹ ਫੋਕਾ ਰੋ ਕੇ ਵੀ ਦਿਖਾਉਂਦਾ, ਇਹ ਡਰ ਕੇ ਵੀ ਦਿਖਾਉਂਦਾ ਵੀ ਮੈਨੂੰ ਜਾਨ ਦਾ ਖਤਰਾ ਹੋ ਗਿਆ, ਇਹ ਕਈ ਕੁਛ ਕਰਦਾ। ਤੇ ਉਸ ਬੀਬੀ ਨੇ 16 ਸਾਲ ਦੀ ਉਮਰ 'ਚ ਇਹਨੂੰ ਪਛਾਣ ਲਿਆ। ਦੇਖੋ ਕਿੱਡੀ ਉਹਦੀ ਕੁਰਬਾਨੀ ਆ। ਅਗਲੀ ਕੁਰਬਾਨੀ ਉਹਦੀ ਕੀ ਸੀ? ਉਹਨੂੰ ਪਤਾ ਸੀ ਬਈ ਮੈਨੂੰ ਆਪਦੀ ਜ਼ਿੰਦਗੀ ਹੁਣ ਮਾਪਿਆਂ ਦੇ ਸਹਾਰੇ ਤਾਂ ਜਿਉਣੀ ਨਹੀਂ ਪੈਣੀ ਕਿਉਂਕਿ ਮੈਂ ਇਸ ਨਿਕੰਮੇ ਦੇ ਲੜ ਲੱਗ ਗਈ ਹਾਂ। ਉਹਨੇ ਫਿਰ ਅਧਿਆਪਨ ਦਾ ਕਿੱਤਾ ਅਪਣਾਇਆ। ਵਿਆਹ ਤੋਂ ਬਾਅਦ ਉਹਨੇ ਪੜ੍ਹਨਾ ਸ਼ੁਰੂ ਕੀਤਾ, ਅਧਿਆਪਕ ਬਣੀ। ਇਸ ਵੇਲੇ ਉਹ ਰਿਟਾਇਰਡ ਹੈ। ਚਲੋ ਆਪਦੀ ਜ਼ਿੰਦਗੀ ਜਿਉਣ ਜੋਗਾ ਉਹਨੇ ਵਿਚਾਰੀ ਨੇ ਵਸੀਲਾ ਕਰ ਲਿਆ। ਇਹ ਵੀ ਉਸ ਕੁੜੀ ਨੂੰ ਮੁਬਾਰਕਾਂ। ਮੇਰੀ ਕਿਸਾਨ ਜਥੇਬੰਦੀਆਂ ਨੂੰ ਇੱਕ ਜ਼ਰੂਰ ਬੇਨਤੀ ਆ ਵੀ ਸਾਰੀਆਂ ਕਿਸਾਨ ਜਥੇਬੰਦੀਆਂ ਨੂੰ, ਖਾਸ ਕਰਕੇ ਰਕੇਸ਼ ਟਕੈਤ ਜੀ ਤੱਕ ਜੇ ਮੇਰੀ ਗੱਲ ਪਹੁੰਚਾ ਦਿਓ ਤਾਂ ਬਹੁਤ ਚੰਗੀ ਗੱਲ ਹੋਊਗੀ, ਕਿਉਂਕਿ ਉਹ ਸਾਰੇ ਚੈਨਲਾਂ 'ਤੇ ਜਾ ਕੇ ਇਸ ਗੱਲ ਦਾ, ਜਿਵੇਂ ਉਹ ਗੋਲ ਗੋਲ ਗੱਲ ਕਰਦੇ ਆ ਅਤੇ ਜਿਵੇਂ ਉਹ ਚੈਨਲ ਵਾਲਿਆਂ ਨੂੰ ਗਧੀ ਗੇਟ 'ਚ ਪਾਉਂਦੇ ਆ, ਹੋ ਸਕਦਾ ਇਹਦੇ 'ਚ ਵੀ ਉਹ ਪਾ ਦੇਣ। ਉਹਦੇ ਤੱਕ ਗੱਲ ਪਹੁੰਚਾਓ ਵੀ ਉਹ ਇਹਨੂੰ ਆਪਾਂ ਬੀਬੀ ਦੀ ਸਹਿਮਤੀ ਲੈ ਕੇ ਉਹਨੂੰ ਸਨਮਾਨ ਕਰੀ, ਉਹਦਾ ਸਨਮਾਨ ਕਰੀਏ, ਉਹਨੂੰ ਸਨਮਾਨਿਤ ਕਰੀਏ। ਤਾਂ ਕਿਉਂਕਿ ਸਾਰਿਆਂ ਨਾਲੋਂ ਨਿਕੰਮੇ ਹੋਣ ਦਾ ਪਤਾ ਤਾਂ ਉਹਨੂੰ ਪਹਿਲਾਂ ਲੱਗਾ, ਕਿਉਂਕਿ ਛੱਡ ਕੇ ਭੱਜੀ ਹੈ। ਫਿਰ ਉਹਨੇ ਇਹਦਾ ਜਵਾਬ ਨਹੀਂ ਪੈਦਾ ਕੋਈ ਕੀਤਾ ਜਿਹੜਾ ਸਾਡੇ ਨਾਲ ਮਗਰੋਂ ਵੀ ਆਢਾ ਲਈ ਰੱਖੇ। ਮਤਲਬ ਕਿੰਨੀਆਂ ਸਿਆਣਫਾਂ ਵਰਤੀਆਂ, ਇਹਨਾਂ ਸਾਰੀਆਂ ਸਿਆਣਫਾਂ ਨੂੰ ਦੇਖਦਿਆਂ ਸਾਨੂੰ ਸਨਮਾਨ ਕਰਨਾ ਬਣਦਾ ਕਿ ਨਹੀਂ ਬਣਦਾ, ਇਹ ਜਥੇਬੰਦੀਆਂ 'ਤੇ ਸੋਚਣ ਦਾ ਵਿਸ਼ਾ ਹੈ। ਅਗਲੀ ਗੱਲ ਮੈਂ ਤੁਹਾਨੂੰ ਥੋੜ੍ਹੀ ਜਿਹੀ ਹੋਰ ਦੱਸ ਰਿਹਾ। ਅੱਜ ਵਾਲੀ ਮੇਰੀ ਵੀਡੀਓ ਤਕਰੀਬਨ ਪਹਿਲੀ ਹੈ ਜਿਹੜੀ ਮੈਂ ਆਪਣੇ ਆਪ ਬਣਾ ਕੇ ਇਹ ਨੈੱਟਵਰਕ 'ਤੇ ਪਾਉਣ ਲੱਗਾ। ਬਹੁਤ ਸਾਰੀਆਂ ਕਮੀਆਂ ਘਾਟਾਂ ਰਹਿ ਗਈਆਂ ਹੋਣਗੀਆਂ, ਮੈਂ ਮੁਆਫ਼ੀ ਵੀ ਚਾਹੁੰਦਾ। ਅਤੇ ਇੱਕ ਬੇਨਤੀ ਮੈਂ ਸਾਰੇ ਸਾਥੀਆਂ ਨੂੰ ਕਰਦਾ ਵੀ ਜੇਕਰ ਆਪਾਂ ਕਿਸੇ ਚੰਗੀ ਵੀਡੀਓ ਨੂੰ ਸ਼ੇਅਰ ਨਹੀਂ ਕਰਦੇ ਜਾਂ ਕਿਸੇ ਇਹੋ ਜਿਹੀ ਸਮਾਜ ਦੇ ਨਾਲ ਸੰਬੰਧਿਤ ਵੀਡੀਓ ਨੂੰ ਆਪਾਂ ਅੱਗੇ ਨਹੀਂ ਲੈ ਕੇ ਜਾਂਦੇ, ਨੈੱਟਵਰਕ 'ਤੇ ਨਹੀਂ ਚੜ੍ਹਾਉਂਦੇ, ਤਾਂ ਉਹ ਜਿਵੇਂ ਕਹਿ ਦਈਏ ਵੀ ਸਾਨੂੰ ਥੋੜ੍ਹਾ ਜਿਹਾ ਐਂ ਲੱਗਦਾ ਵੀ ਅਸੀਂ ਉਹਨਾਂ ਦੀ ਮਦਦ ਵੀ ਨਹੀਂ ਕਰ ਰਹੇ ਜਿਹੜੇ ਇਸ ਸਮਾਜ ਨਾਲ ਲੜ ਰਹੇ ਆ। ਮੇਰੀ ਸਿਰਫ ਇੱਕੋ ਹੀ ਬੇਨਤੀ ਆ ਉਹਨਾਂ ਸਹਿਰਦ ਸਾਥੀਆਂ ਨੂੰ ਵੀ ਆਪਾਂ ਸਬਸਕ੍ਰਾਈਬ ਮੇਰਾ ਚੈਨਲ ਜ਼ਰੂਰ ਕਰ ਦਿਓ। ਕਿਸੇ ਸਾਰੇ ਸਾਥੀਆਂ ਦਾ ਬਹੁਤ ਬਹੁਤ